मैण के दंत क्यों खाइए सार, जित गर्भ जाए सो कवन आहार। हेवे का घर मंदर अग्न पिराहन, कवन गुफा जित रहे अवाहन। इत उत किसको जान समावै, कवन ध्यान मन मने समावै। जोग मत अनुसार मन का कल्पना रहत हो जाना आखिरी मंजिल मनी गई है। पर कल्पना रहत होने ਲਈ ਜਾਂ ਇਉਂ ਕਹਿ ਲਓ ਕਿ ਮਨ ਨੂੰ ਸੁੰਨ ਅਵਸਥਾ ਵਿੱਚ ਟਿਕਾ ਲੈਣ ਦੀ ਵਿਧੀ ਜਿਹੜੀ ਯੋਗੀਆਂ ਨੇ ਅਪਣਾਈ ਉਹ ਠੀਕ ਨਹੀਂ ਸੀ। ਇਸੇ ਲਈ ਉਸ ਵਿਧੀ ਤੋਂ ਪ੍ਰਾਪਤ ਹੋਣ ਵਾਲੇ ਸਿੱਟੇ ਸਰੀਰਕ ਗਿਆਨ ਤੱਕ ਹੀ ਸੀਮਿਤ ਰਹੇ। ਮਨ ਸੁੰਨ ਹੋਣ ਦੀ ਬਜਾਏ ਸਰੀਰਕ ਗਿਆਨ ਹਾਸਲ ਕਰਦਾ ਰਿਹਾ। ਮਨ ਆਪਣੇ ਆਪ ਨੂੰ ਨਹੀਂ ਜਾਣ ਸਕਿਆ ਤੇ ਨਾ ਹੀ ਆਪਣੇ ਆਪ ਨੂੰ ਸਮਝ ਲੈਣ ਦੀ ਕੋਸ਼ਿਸ਼ ਕੀਤੀ ਗਈ। ਸਰੀਰਕ ਗਿਆਨ ਹਾਸਲ ਕਰਕੇ ਜੋਗੀ ਸਿੱਧੀ ਪ੍ਰਾਪਤ ਕਰ ਲੈਣ ਦਾ ਭਰਮ ਪਾਲਦੇ ਰਹੇ। ਸਿੱਟੇ ਵਜੋਂ ਹੰਕਾਰ ਅਤੇ ਕ੍ਰੋਧ ਨੂੰ ਹੋਰ ਬਲ ਮਿਲਦਾ ਰਿਹਾ। ਪਰਮੇਸ਼ਰ ਦੇ ਮਿਲਾਪ ਦਾ ਰਸਤਾ ਭਰਮ ਦੇ ਗਾੜੇ ਹਨੇਰੇ ਵਿੱਚ ਗੁਆਚ ਗਿਆ, ਜਿਸ ਦੀ ਤਲਾਸ਼ ਵਿੱਚ ਜੋਗੀ ਜੰਗਲਾਂ ਅਤੇ ਤੀਰਥਾਂ ਉੱਤੇ ਘੁੰਮਦੇ ਰਹੇ। ਤੀਰਥਾਂ ਉੱਤੇ ਅਤੇ ਜੰਗਲਾਂ ਵਿੱਚ ਘੁੰਮਣ ਦਾ ਅਰਥ ਕੇਵਲ ਇਹੋ ਹੀ ਹੁੰਦਾ ਸੀ ਕਿ ਕੋਈ ਗੁਰਮੁਖ ਮਿਲ ਜਾਏ, ਜਿਸ ਤੋਂ ਹਰ ਕੇ ਮਾਰਗ ਦਾ ਕੋਈ ਥਹੁ ਪਤਾ ਮਿਲ ਸਕੇ। ਇਹੀ ਇਸ਼ਾਰਾ ਸਤਿਗੁਰੂ ਜੀ ਨੇ ਜੋਗੀਆਂ ਨੂੰ ਕੀਤਾ ਜਦੋਂ ਜੋਗੀਆਂ ਨੇ ਇਹ ਪੁੱਛਿਆ ਸੀ ਕਿਸ ਕਾਰਨ ਗ੍ਰਹਿ ਤਜੇ ਉਦਾਸੀ। ਸਤਿਗੁਰੂ ਜੀ ਦਾ ਭਾਵ ਇਹ ਸੀ ਕਿ ਜਦੋਂ ਮਨ ਅੰਦਰ ਨਾਮ ਦੀ ਪਰਮੇਸ਼ਰ ਦੇ ਮਿਲਾਪ ਦੀ ਤਾਂਘ ਜਾਗ ਜਾਵੇ, ਫਿਰ ਘਰ ਛੱਡ ਕੇ ਬਾਹਰ ਕਿਸੇ ਐਸੇ ਗੁਰਮੁਖ ਦੀ ਤਲਾਸ਼ ਵਿੱਚ ਨਿਕਲਣਾ ਚਾਹੀਦਾ ਹੈ ਜਿਹੜਾ ਸਾਨੂੰ ਪਰਮੇਸ਼ਰ ਦੇ ਮਿਲਣ ਦਾ ਰਸਤਾ ਦੱਸ ਦੇਵੇ ਅਤੇ ਪਰਮੇਸ਼ਰ ਨਾਲ ਮਿਲਾ ਦੇਵੇ। ਪਰ ਐਵੇਂ ਹੀ ਜੰਗਲਾਂ ਵਿੱਚ ਘੁੰਮਦੇ ਰਹਿਣਾ ਜਾਂ ਤੀਰਥਾਂ 'ਤੇ ਇਸ਼ਨਾਨ ਕਰਨ ਨਾਲ ਮੁਕਤੀ ਪ੍ਰਾਪਤੀ ਦੀ ਆਸ ਰੱਖਣਾ ਵਿਅਰਥ ਹੈ। ਇਸ ਸਾਰੀ ਵਾਰਤਾਲਾਪ ਦੇ ਸਿੱਟੇ ਵਜੋਂ ਹੁਣ ਜੋਗੀ ਪੂਰੀ ਤਰ੍ਹਾਂ ਸਤਿਗੁਰੂ ਜੀ ਦੀ ਵਿਚਾਰਧਾਰਾ ਨਾਲ ਸਹਿਮਤ ਹਨ। ਜੋਗੀਆਂ ਨੇ ਸੁਣਿਆ ਸੀ ਕਿ ਸਾਰ ਖਾਣ ਲਈ ਮੈਣ ਕੇ ਦੰਤ ਦੀ ਲੋੜ ਹੁੰਦੀ ਹੈ। ਦੂਸਰੇ ਲਫ਼ਜ਼ਾਂ ਵਿੱਚ ਮੈਣ ਕੇ ਦੰਤ ਹੀ ਸਾਰ ਖਾਣ ਲਈ ਸਮਰੱਥ ਹੁੰਦੇ ਹਨ। ਪਰੰਤੂ ਜੋਗੀ ਲਫ਼ਜ਼ ਮੈਣ ਦਾ ਅਰਥ ਸੰਸਾਰੀ ਭਾਸ਼ਾ ਵਿਚਲਾ ਹੀ ਸਮਝਦੇ ਸਨ। ਸੰਸਾਰੀ ਭਾਸ਼ਾ ਵਿੱਚ ਸਾਰ ਲਈ ਕਈ ਪ੍ਰਕਾਰ ਦੇ ਅਰਥ ਆਉਂਦੇ ਹਨ, ਪਰ ਇੱਕ ਅਰਥ ਇਸ ਦਾ ਲੋਹਾ ਵੀ ਮੰਨਿਆ ਗਿਆ ਹੈ। ਹਾਲਾਂਕਿ ਸਾਰ ਦਾ ਅਰਥ ਲੋਹਾ ਹੀ ਨਹੀਂ ਹੋ ਸਕਦਾ, ਪਰ ਕਾਸ਼ੀ ਮੱਤ ਵਾਲੇ ਵਿਦਵਾਨਾਂ ਨੇ ਸਾਰ ਲਫ਼ਜ਼ ਦਾ ਅਰਥ ਲੋਹਾ ਕਿਉਂ ਮੰਨ ਲਿਆ, ਇਸ ਬਾਰੇ ਉਹਨਾਂ ਦੇ ਭੁਲੇਖੇ ਦਾ ਕਾਰਨ ਇਹ ਹੈ ਕਿ ਵੇਦ ਬਾਣੀ ਵਿੱਚ ਚੰਡੀ ਸੁਬੁੱਧ ਦਾ ਸਰੂਪ ਗਿਆਨ ਖੜਗ ਵਜੋਂ ਮੰਨਿਆ ਗਿਆ ਹੈ। ਗਿਆਨ ਖੜਗ ਤੱਤ ਗਿਆਨ ਜਾਂ ਸਾਰ ਗਿਆਨ ਸਰੂਪਣੀ ਹੁੰਦੀ ਹੈ। ਗੁਰਮਤਿ ਨੂੰ ਕਿਹਾ ਗਿਆ ਹੈ ਜਾਂ ਭਗਉਤੀ ਨੂੰ ਕਿਹਾ ਗਿਆ ਹੈ। ਫਰਮਾਨ ਹੈ ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸਕੀ ਅਪਰ ਅਪਾਰ। ਸ਼ਬਦੇ ਸਾਣ ਰਖਾਈ ਲਾਏ, ਗੁਣ ਕੀ ਠੇਕੇ ਵਿੱਚ ਸਮਾਏ। ਭਾਵ ਕਿ ਸੱਚ ਰੂਪ ਕਾਤੀ ਤਲਵਾਰ ਜਿਸ ਨੂੰ ਸੱਚ ਰੂਪੀ ਸਾਰ ਹੀ ਲੱਗਿਆ ਹੋਇਆ ਹੈ, ਉਹ ਤੱਤ ਗਿਆਨ ਸਰੂਪ ਤਲਵਾਰ ਬੁੱਧੀ ਹੈ ਜਿਹੜੀ ਹਰ ਇੱਕ ਕਿਸਮ ਦੇ ਭਰਮ ਨੂੰ ਕੱਟ ਦੇਣ ਦੀ ਸਮਰੱਥਾ ਰੱਖਦੀ ਹੈ। ਸੌ ਲਫ਼ਜ਼ਾਂ ਵਿੱਚ ਸੱਚ ਦੀ ਕਾਤੀ ਉਹ ਭਗਉਤੀ ਗੁਰਮਤਿ ਹੈ ਜਿਹੜੀ ਪਰਮੇਸ਼ਰ ਦੀ ਆਪਣੀ ਮੱਤ ਗੁਰਮਤਿ ਹਰ ਕਿਸਮ ਦੀ ਮਨ ਵਿੱਚ ਵਿਚਲੀ ਕਮੀ ਨੂੰ ਦੂਰ ਕਰ ਦੇਣ ਦੇ ਸਮਰੱਥ ਹੈ। ਜਿਸ ਮੱਤ ਦੇ ਧਾਰਨੀਆਂ ਕੋਲ ਪਰਮੇਸ਼ਰ ਦਾ ਰਸਤਾ ਅਗਿਆਨ ਦੇ ਧੂੰਏਂ ਵਿੱਚ ਰੁਲ ਗਿਆ ਹੋਵੇ, ਉਹ ਇਸ ਗੁਰਮਤਿ ਤੋਂ ਅਗਵਾਈ ਲੈ ਕੇ ਸੱਚ ਦਾ ਰਸਤਾ ਪ੍ਰਾਪਤ ਕਰ ਸਕਦਾ ਹੈ। ਗੁਰਮਤਿ ਆਪਣੇ ਆਪ ਵਿੱਚ ਹੀ ਹਰ ਕੇ ਮਾਰਗ ਦਾ ਨਕਸ਼ਾ ਹੈ, ਜਿਸ ਦੇ ਦਰਸ਼ਨ ਸਮਝਣ ਨਾਲ ਸੱਚਖੰਡ ਦਾ ਰਸਤਾ ਸਾਫ਼ ਦਿਖਾਈ ਦੇਣ ਲੱਗ ਪੈਂਦਾ ਹੈ। ਇਹ ਸੱਚ ਦੀ ਕਾਤੀ ਵਿੱਚ ਲੱਗਿਆ ਹੋਇਆ ਸਾਰ ਲੋਹਾ ਇਸ ਕਰਕੇ ਮੰਨ ਲਿਆ ਗਿਆ ਕਿ ਤਲਵਾਰ ਸੰਸਾਰ ਵਿੱਚ ਲੋਹੇ ਤੋਂ ਹੀ ਬਣਦੀ ਹੈ। ਸੰਸਾਰੀ ਭਾਸ਼ਾ ਦੇ ਵਿਦਵਾਨਾਂ ਨੇ ਜ਼ਬਰਦਸਤੀ ਇਸ ਸਾਰ ਲਫ਼ਜ਼ ਦਾ ਅਰਥ ਇੱਥੇ ਲੋਹਾ ਹੀ ਕਰ ਲਿਆ। ਗੁਰਮਤਿ ਵਿੱਚ ਕਿਸੇ ਲੋਹੇ ਦੀ ਤਲਵਾਰ ਦਾ ਜ਼ਿਕਰ ਕਿਵੇਂ ਆ ਸਕਦਾ? ਗੁਰਮਤਿ ਵਿੱਚ ਸੱਚ ਦੀ ਕਾਤੀ ਉਸ ਤਲਵਾਰ ਦਾ ਨਾਮ ਹੈ, ਉਸ ਗੁਰਮਤਿ ਦਾ ਨਾਮ ਹੈ ਜਿਸ ਨੂੰ ਗੁਰੂ ਨਾਨਕ ਦੇਵ ਜੀ ਆਪਣੇ ਮਨ ਨੂੰ ਜਿੱਤਣ ਲਈ ਵਰਤਿਆ ਹੈ। ਜਿਵੇਂ ਉਹ ਫਰਮਾਉਂਦੇ ਹਨ, ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਚ ਸ਼ਬਦ ਸੰਘਾਰੈ। ਗਿਆਨ ਖੜਗ ਲੈ ਮਨ ਸਿਓ ਲੂਝੈ, ਮਨਸਾ ਮਨੇ ਸਮਾਈ ਹੈ। ਜਾਂ ਇੱਕ ਹੋਰ ਸ਼ਬਦ ਵੀ ਆਉਂਦਾ ਹੈ, ਗਿਆਨ ਖੜਗ ਪੰਚ ਦੂਤ ਸੰਘਾਰੈ, ਗੁਰਮਤਿ ਜਾਗੈ ਸੋਏ। ਨਾਮ ਰਤਨ ਪ੍ਰਗਾਸਿਆ, ਮਨ ਤਨ ਨਿਰਮਲ ਹੋਏ। ਗਿਆਨ ਖੜਗ ਕਰ ਕਿਰਪਾ ਦੀਨੀ, ਦੂਤ ਮਾਰੇ ਕਰ ਧਾਈ ਹੈ। ਹੁਣ ਭਗਤਾਂ ਜਾਂ ਗੁਰੂ ਸਾਹਿਬਾਂ ਨੇ ਕਦੇ ਸੰਸਾਰੀ ਰਾਜ ਲਈ ਲੜਾਈ ਲੜੀ ਹੋਵੇ ਇਹ ਵੀ ਨਹੀਂ ਹੋ ਸਕਦਾ। ਸੰਸਾਰੀ ਲੜਾਈ ਲੜਨ ਵੇਲੇ ਨੀਵੀਂ ਪੱਧਰ ਦੇ ਮਾਇਆਧਾਰੀ ਲੋਕ ਹੀ ਸੰਸਾਰੀ ਜੀਵ ਹੁੰਦੇ ਹਨ।
ਜੇ ਕਿਸੇ ਗੁਰੂ ਸਾਹਿਬਾਨ ਨੇ ਕੋਈ ਜੰਗ ਲੜਨੀ ਵੀ ਪਈ ਤਾਂ ਉਹ ਸਿਰਫ ਸੱਚ ਦੀ ਰੱਖਿਆ ਵਾਸਤੇ ਹੀ ਸੀ। ਉਹ ਇਸ ਤਰ੍ਹਾਂ ਜਦੋਂ ਹਕੂਮਤ ਸੱਚ ਦੀ ਗੱਲ ਕਰਨ ਵਾਲੇ ਤੋਂ ਔਖੀ ਹੋ ਜਾਵੇ ਫਿਰ ਉਹ ਕਈ ਕਿਸਮ ਦੀਆਂ ਸ਼ਾਤਰਾਨਾ ਚਾਲਾਂ ਚੱਲ ਕੇ ਸੱਚ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕਰਿਆ ਕਰਦੀ ਹੈ। ਸੱਚ ਦਾ ਮੂੰਹ ਬੰਦ ਕਰਨ ਵਾਲੇ ਨਾਲ ਜੂਝ ਜਾਣਾ ਮਰਦਾਂ ਦਾ ਕੰਮ ਹੁੰਦਾ ਹੈ, ਪਰ ਝੂਠ ਨਾਲ ਲੜ ਮਰ ਕੇ ਕੋਈ ਜਿੱਡਾ ਮਰਜ਼ੀ ਆਪਣੇ ਵਿੱਚ ਵੱਡਾ ਮਰਦ ਬਣਿਆ ਰਵੇ ਫਿਰ ਵੀ ਗੁਰਮੁਖ ਦੀ ਦ੍ਰਿਸ਼ਟੀ ਵਿੱਚ ਉਹ ਹੰਕਾਰ ਹੀ ਹੁੰਦਾ ਹੈ। ਹੁਣ ਮੈਣ ਕੇ ਦੰਤ ਜਿਹੜੇ ਹੈਗੇ ਇਹਦੇ ਬਾਰੇ ਗੁਰਬਾਣੀ ਵਿੱਚ ਇੱਕ ਹੋਰ ਬਚਨ ਵੀ ਆਉਂਦਾ ਹੈ, ਗੁਰਮੁਖੀ ਜੋਤ ਭਲੀ ਸਿਵ ਨੀਕੀ ਆਨ ਪਾਣੀ ਸਖਤ ਭਰੀਜੈ ਮੈਨ ਦੰਤ ਨਿਕਸੇ ਗੁਰ ਬਚਨੀ ਸਾਰ ਚੱਬ ਚੱਬ ਹਰ ਰਸ ਪੀਜੈ। ਹੁਣ ਜਿਹੜਾ ਗੁਰਮਤਿ ਦਾ ਗਿਆਨ ਹੈ ਅਤੇ ਉਹ ਆਪਣੇ ਮੂਲਾ ਗਿਆਨ ਜਿਹੜਾ ਉਹ ਬਹੁਤ ਹੀ ਭਲਾ ਅਤੇ ਚੰਗਾ ਹੈ। ਉਹਦੇ ਅੱਗੇ ਜਿਹੜੇ ਸਾਰੇ ਹੀ ਹੋਰ ਗਿਆਨ ਹੈਗੇ ਉਹ ਛੋਟੇ ਹਨ। ਤਾਂ ਜਿਹੜੀਆਂ ਸਾਰੀਆਂ ਸ਼ਕਤੀਆਂ ਹੈਗੀਆਂ, ਸ਼ਕਤੀ ਦਾ ਮਤਲਬ ਹੁੰਦਾ ਜਿਹੜੀਆਂ ਬੁੱਧੀਆਂ ਹੈਗੀਆਂ ਜਿਨ੍ਹਾਂ ਨੂੰ ਘੱਟ ਗਿਆਨ ਹੈ ਉਹ ਗੁਰਮਤਿ ਦੇ ਅੱਗੇ ਵਿਵੇਕ ਦੇ ਅੱਗੇ ਪਾਣੀ ਭਰਦੀਆਂ ਹਨ, ਭਾਵ ਉਹ ਤੋਂ ਅਗਵਾਈ ਲੈਂਦੀਆਂ ਹਨ। ਮੈਨ ਦੰਤ ਨਿਕਸੇ ਗੁਰਬਚਨੀ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲ ਕੇ ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ ਹੈ ਉਹਨੂੰ ਮੈਨ ਦੰਤ ਕਿਹਾ ਗਿਆ ਹੈ। ਸਾਰ ਚੱਬ ਚੱਬ ਹਰ ਰਸ ਪੀਏ, ਉਹਦੇ ਨਾਲ ਜਿਹੜਾ ਸਾਰ ਗਿਆਨ ਜਿਹੜਾ ਤੱਤ ਗਿਆਨ ਹੈਗਾ, ਖੋਜਤ ਅੰਮ੍ਰਿਤ ਪੀਆ ਖਿਮਾ ਗਹੀ ਮਨ ਸਤਿਗੁਰ ਦੀਆ। ਹੁਣ ਉਹ ਖੋਜ ਕੇ ਜਦੋਂ ਕੋਈ ਗੁਰਮੁਖ ਉਹਨੂੰ ਉਸ ਰਸ ਨੂੰ ਪੀਂਦਾ ਹੈਗਾ ਅਤੇ ਉਹ ਰਸ ਪੀਣ ਦੇ ਨਾਲ ਫਿਰ ਉਹਦੇ ਜਿਹੜੇ ਮੈਣ ਕੇ ਦੰਤ, ਮੋਮ ਦੇ ਦੰਦ ਵੀ ਕਹਿੰਦੇ ਹਨ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਖਾਇਆ ਜਾ ਸਕਦਾ। ਹੁਣ ਗੁਰਬਾਣੀ ਵਿੱਚ ਇਹ ਹੈ ਕਿ ਜਦੋਂ ਸੱਚ ਦਾ ਗਿਆਨ ਕਿਸੇ ਨੂੰ ਅੰਦਰੋਂ ਪੈਦਾ ਹੁੰਦਾ ਹੈ ਫਿਰ ਉਹ ਬਾਕੀ ਮੱਤਾਂ ਦੀਆਂ ਜਿਹੜੀਆਂ ਅਗਿਆਨਤਾ ਹੈਗੀਆਂ, ਜਿਹੜੇ ਹੋਰ ਮਨਾਂ ਦੇ ਵਿੱਚ ਸ਼ੰਕਾਵਾਂ ਹਨ ਉਹਨਾਂ ਨੂੰ ਦੂਰ ਕਰਦਾ ਹੈ, ਕਿਉਂਕਿ ਉਹਦੇ ਜਿਹੜੇ ਦੰਦ ਨਿਕਲੇ ਹੈਗੇ ਆ, ਦੰਦ ਭਾਵ ਉਹਦੇ ਅੰਦਰੋਂ ਜਿਹੜਾ ਇਹ ਗਿਆਨ ਪ੍ਰਗਟ ਹੋਇਆ ਹੈਗਾ ਗੁਰਮਤਿ ਦੀ ਬਖਸ਼ਿਸ਼ ਨਾਲ ਪੈਦਾ ਹੋਇਆ, ਗੁਰ ਪ੍ਰਸਾਦ ਨਾਲ ਪੈਦਾ ਹੋਇਆ। ਹੁਣ ਜਦੋਂ ਇਹਦੇ ਆਪਾਂ ਆਰਤੇ ਨੂੰ ਲੋਹਾ ਕਰ ਲੈਂਦੇ ਆ ਅਤੇ ਆਪਾਂ ਤਲਵਾਰ ਵੀ ਫਿਰ ਲੋਹੇ ਦੀ ਹੀ ਬਣਾ ਲੈਂਦੇ ਆ। ਇਸ ਕਰਕੇ ਬਹੁਤ ਬੁਝਾਰਤਾਂ ਹਨ ਜਿਹੜੀਆਂ ਆਪਾਂ ਨੂੰ ਸਮਝਣ ਦੀ ਲੋੜ ਹੈ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਪਰ ਜਿਹੜੇ ਲੋਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੇਸ਼ ਅਤੇ ਕੌਮ ਤੱਕ ਹੀ ਸੀਮਿਤ ਕਰਦੇ ਹਨ ਉਹਨਾਂ ਦੀ ਸੋਚ ਨੀਵੀਂ ਪੱਧਰ ਦੀ ਹੈ। ਉਹਨਾਂ ਲੋਕਾਂ ਨੂੰ ਸਤਿਗੁਰੂ ਜੀ ਦੇ ਸਮਦ੍ਰਿਸ਼ਟੇਤਾ ਹੋਣ 'ਤੇ ਸ਼ੱਕ ਹੈ, ਕਿਉਂਕਿ ਦਸਮ ਪਾਤਸ਼ਾਹ ਨੇ ਦੇਸ਼ ਅਤੇ ਕੌਮ ਲਈ ਲੜਦੇ ਦੇਖ ਰਹੇ ਹਨ। ਇਤਨੀ ਨੀਵੀਂ ਪੱਧਰ 'ਤੇ ਖੜੋ ਕੇ ਮਹਾਂਪੁਰਸ਼ ਗੁਰੂਆਂ ਬਾਰੇ ਕੁਝ ਕਹਿਣਾ ਸਿਆਣਪ ਨਹੀਂ, ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਤਾਂ ਸਤਿਗੁਰੂ ਜੀ ਦੀ ਮਹਾਨਤਾ ਘਟਦੀ ਹੈ। ਉਹ ਸੱਚ ਦੇ ਲਈ ਲੜੇ ਹਨ ਅਤੇ ਸੱਚ ਦੇ ਲਈ ਹੀ ਖਾਲਸੇ ਨੂੰ ਲੜਨ ਦਾ ਉਪਦੇਸ਼ ਹੈਗਾ। ਅਤੇ ਬਹੁਤ ਸਾਰੇ ਭੁਲੇਖੇ ਪੈ ਜਾਂਦੇ ਹਨ ਜਦੋਂ ਆਪਾਂ ਸੰਸਾਰੀ ਰਾਜ ਦੀ ਗੱਲ ਕਰਦੇ ਹਾਂ, ਕਿਉਂਕਿ ਗੁਰਬਾਣੀ ਤਾਂ ਅਬਨਾਸੀ ਰਾਜ ਦੀ ਗੱਲ ਕਰਦੀ ਹੈ ਜਿਹਦਾ ਕਦੀ ਨਾਸ ਨਹੀਂ ਹੁੰਦਾ। ਸੰਸਾਰੀ ਜਿਹੜਾ ਰਾਜ ਹੁੰਦਾ ਉਹ ਤਾਂ ਥੋੜ੍ਹੀ ਦੇਰ ਲਈ ਹੁੰਦਾ ਹੈ। ਭਗਤਾਂ ਨੇ ਤਾਂ ਮੁਕਤੀ ਨੂੰ ਵੀ ਕਿਹਾ ਮੁਕਤ ਬਪੜੀ ਵੀ ਗਿਆਨੀ ਤਿਆਗੇ, ਮੁਕਤੀ ਵੀ ਜਿਹੜੇ ਗਿਆਨੀ ਹੁੰਦੇ ਤਿਆਗ ਦਿੰਦੇ ਹਨ। ਤਾਂ ਰਾਜ ਦੀ ਤਾਂ ਤੂੰ ਗੱਲਾਂ ਹੀ ਛੱਡੋ, ਫਿਰ ਕਿਹੜੇ ਰਾਜ ਦੀਆਂ ਆਪਾਂ ਗੱਲਾਂ ਕਰਦੇ ਹਾਂ। ਮੁਕਤੀ ਗੱਲ ਸੰਸਾਰੀ ਲੋਕਾਂ ਦੀ ਸੰਸਾਰੀ ਸੋਚ ਨੇ ਸੱਚ ਦੀ ਕਾਤੀ ਨੂੰ ਲੋਹੇ ਦੀ ਕਿਰਪਾਨ ਸਮਝ ਲਿਆ, ਫਿਰ ਤਾਂ ਉਸ ਨੂੰ ਲੱਗਣ ਵਾਲੇ ਸਾਰ ਦਾ ਅਰਥ ਲੋਹਾ ਹੀ ਕਰ ਲੈਣਾ ਉਹਨਾਂ ਦੀ ਅਕਲ ਦੀ ਮਜਬੂਰੀ ਸੀ। ਇਸੇ ਤਰੀਕੇ ਨਾਲ ਇਹ ਰਸਤਾ ਗੁਰਮਤਿ ਨਾਲੋਂ ਭਟਕ ਕੇ ਮਾਇਆ ਨਾਲ ਜੁੜ ਗਿਆ। ਗੁਰਮਤਿ ਇਹਨਾਂ ਮਾਇਆਧਾਰੀਆਂ ਨੂੰ ਮਨਮੁਖ ਮੰਨ ਕੇ ਉਪਦੇਸ਼ ਦੇ ਰਹੀ ਹੈ, ਜਿਸ ਵਿੱਚ ਅਮੁੱਲ ਗੁਣਾ ਅਤੇ ਅਮੁੱਲ ਵਪਾਰ ਹੁੰਦਾ ਹੈ। ਇਸ ਵਿਚਾਰਧਾਰਾ ਦੇ ਧਾਰਨੀਆਂ ਦੀ ਜਿਹੜੀ ਆਪਣੀ ਗੁਰਮੁਖੀ ਭਾਸ਼ਾ, ਗੁਰਬਾਣੀ ਦੀ ਭਾਸ਼ਾ ਆਪਣੇ ਆਪ ਵਿੱਚ ਇੱਕ ਨਿਆਰੀ ਭਾਸ਼ਾ ਹੈ ਜੋ ਗੁਰੂ ਦਾ ਪੂਰਨ ਗਿਆਨ ਕਰਾ ਦੇਣ ਵਿੱਚ ਸਮਰੱਥ ਹੈ। ਅਤੇ ਇਸੇ ਭਾਸ਼ਾ ਦੀ ਜਾਣਕਾਰੀ ਵੀ ਇਸੇ ਭਾਸ਼ਾ ਵਿੱਚ ਹੀ ਕਰਾਈ ਗਈ ਹੈ। ਇਸ ਭਾਸ਼ਾ ਅਨੁਸਾਰ ਪ੍ਰਮੁੱਧ ਕਾਰਨ ਸਭ ਭੈ ਹਰਨ ਨਾਮ ਚੰਡ ਕਾ ਜਾਸ ਰਚੋ ਚਰਿੱਤਰ ਵਿਚਿੱਤਰ ਤੋਏ ਕਰੋ ਸੁਬੁੱਧ। ਇੱਥੇ ਚੰਡੀ ਦਾ ਅਰਥ ਸਤਿਗੁਰੂ ਜੀ ਮਨ ਵਿੱਚ ਵਿਗਾਸ ਪੈਦਾ ਕਰਨ ਵਾਲੀ, ਹਰ ਪ੍ਰਕਾਰ ਦੇ ਭੈ ਦਾ ਨਾਸ਼ ਕਰਨ ਵਾਲੀ, ਨਿਰਭੈ ਪਦ ਦੀ ਪ੍ਰਾਪਤੀ ਕਰਾ ਦੇਣ ਵਾਲੀ ਆਖਦੇ ਹਨ, ਭਾਵ ਗੁਰਮਤਿ ਨੂੰ ਹੀ ਕਿਹਾ ਗਿਆ ਹੈ। ਉਹਨਾਂ ਦਾ ਸਾਫ਼ ਇਸ਼ਾਰਾ ਗੁਰਮਤਿ ਵੱਲ ਹੈ। ਇਹ ਨਿਰਾਕਾਰੀ ਸ਼ਕਤੀ ਕਾਤੀ ਸੁਬੁੱਧ ਹੈ, ਵਿਵੇਕ ਬੁੱਧ ਹੈ, ਜਿਸ ਦੇ ਪ੍ਰਗਟ ਹੋਣ ਨਾਲ ਅੰਦਰਲੇ ਵਿਕਾਰਾਂ ਨੂੰ ਜਿੱਤ ਕੇ ਇਸ ਭਾਵ ਸਾਗਰ ਨੂੰ ਸੁਖ ਸਾਗਰ ਵਿੱਚ ਬਦਲ ਲੈਣ ਦੀ ਸਮਰੱਥਾ ਹੈ। ਇਸੇ ਗਿਆਨ ਖੜਗ ਨੂੰ ਪ੍ਰਾਪਤ ਕਰਕੇ ਗੁਰੂ ਨਾਨਕ ਦੇਵ ਜੀ ਨੇ 4 ਕੁੰਟਾਂ ਨੂੰ ਸੱਚ ਦੇ ਨਿਸ਼ਾਨ ਅੱਗੇ ਝੁਕਾਇਆ। ਇਹੀ ਗਿਆਨ ਖੜਗ ਪੀਰੀ ਦੀ ਤਲਵਾਰ ਗੁਰੂ ਅੰਗਦ ਦੇਵ ਜੀ ਨੂੰ ਬਖਸ਼ ਕੇ ਸਤਿਗੁਰ ਵਜੋਂ ਨਿਵਾਜਿਆ, ਜੋ ਇਸ ਫਰਮਾਨ ਤੋਂ ਸਿੱਧ ਹੁੰਦਾ ਹੈ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦੇ
ਲੈਣੇ ਧਰਿਓਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਮ ਦੇ ਮਤ ਗੁਰ ਆਤਮ ਦੇਵ ਦੀ ਖੜਗ ਜੋਰ ਭਰਾ ਕੋਈ ਜੀ ਦੇ ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਮ ਤੇ ਸਹਿ ਟਿਕਾ ਦੀਤੋਸ ਜੀਵ ਦੇ। ਸਤਿਗੁਰ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਗਿਆਨ ਖੜਗ ਗੁਰ ਆਤਮ ਦੇਵ ਦੀ ਮੱਤ ਗੁਰਮਤ ਜਿਹੜੀ ਕਿ ਜੀਵ ਵਾਸਤੇ ਉਸਦੀ ਕਾਇਆ ਹੀ ਪਲਟਣ ਦੇਣ ਵਾਲੀ ਹੁੰਦੀ ਹੈ ਦਿੱਤੀ। ਉਹ ਸੁਰਤ ਮਤ ਬੁੱਧ ਮਨ ਸਾਰਿਆਂ ਨੂੰ ਘੜ ਕੇ ਬਦਲ ਦਿੰਦੀ ਹੈ। ਇਹੀ ਨਿਰਾਕਾਰੀ ਗਿਆਨ ਖੜਗ ਨਿਰਾਕਾਰੀ ਜੀਵ ਦੀ ਆਤਮ ਕੀ ਰਹਿਤ ਹੈ ਜਿਸ ਨੂੰ ਦਰਗਾਹ ਵਿੱਚ ਨਿਰਾਕਾਰ ਦੇ ਦੇਸ਼ ਗੁਰਮੁਖ ਪਹਿਨ ਕੇ ਰੱਖਦੇ ਹਨ। ਇੱਥੇ ਇੰਨੀ ਲੰਮੀ ਵਿਚਾਰ ਕਰਨ ਤੋਂ ਭਾਵ ਇਹ ਸੀ ਕਿ ਗੁਰਬਾਣੀ ਵਿੱਚ ਆਈ ਗਿਆਨ ਖੜਗ ਅੱਜ ਖਾਲਸੇ ਦੀ ਪਕੜ ਤੋਂ ਅਲੋਪ ਹੋ ਗਈ ਹੈ। ਇਸ ਕਰਕੇ ਭਰਮ ਗਿਆਨੀਆਂ ਨੇ ਆਪਣੇ ਇਤਿਹਾਸਕਾਰਾਂ ਨੇ ਬਹੁਤ ਸਾਰੇ ਟਪਲੇ ਖਾਧੇ ਹੋਏ ਹਨ। ਜੇ ਸਤਿਗੁਰ ਜੀ ਨੇ ਜੋਗੀਆਂ ਨੂੰ ਪੰਡਤਾਂ ਨੂੰ ਜਾਂ ਕਾਜ਼ੀਆਂ ਨੂੰ ਭਾਵ ਅਨਮਤੀਆਂ ਨੂੰ ਉਹਨਾਂ ਦੇ ਭੇਖ ਨਾਲ ਜੁੜੇ ਹੋਏ ਚਿੰਨ੍ਹਾਂ ਦਾ ਦੂਸਰਾ ਸਾਰਥਕ ਰੂਪ ਦਿਖਾ ਰਹੇ ਹਨ ਤਾਂ ਉਹ ਆਪ ਆਪਣੇ ਸਿੱਖਾਂ ਨੂੰ ਮਾਇਆ ਰੂਪੀ ਚਿੰਨ੍ਹਾਂ ਨਾਲ ਜੋੜ ਦੇਣ ਦਾ ਉਪਦੇਸ਼ ਕਿਵੇਂ ਕਰ ਸਕਦੇ ਸਨ। ਗੁਰਮਤ ਦਾ ਇਕੱਲੇ ਖਾਲੀ ਭੇਖ ਵਿੱਚ ਕੋਈ ਵਿਸ਼ਵਾਸ ਨਹੀਂ ਹੈ। ਭੇਖ ਤਾਂ ਸਰੀਰ ਤੱਕ ਹੀ ਮਹਿਦੂਦ ਹੁੰਦਾ ਹੈ। ਕੋਈ ਭੇਖ ਐਸਾ ਨਹੀਂ ਹੋ ਸਕਦਾ ਜਿਸ ਦੇ ਮਹਿਜ ਧਾਰਨ ਕਰਨ ਨਾਲ ਇਹ ਭਾਵ ਸਾਗਰ ਪਾਰ ਕੀਤਾ ਜਾ ਸਕੇ। ਮੈਣ ਕੇ ਦੰਤ ਕਿਉਂ ਖਾਈਏ ਸਾਰ ਜਿਤ ਗਰਭ ਜਾਏ ਸੋ ਕਵਣ ਹਾਰ। ਜੋਗੀਆਂ ਨੇ ਲਫ਼ਜ਼ ਦੇ ਗਲਤ ਅਰਥ ਸਮਝ ਕੇ ਉਲਝਣ ਖੜੀ ਕੀਤੀ ਹੋਈ ਹੈ। ਇਸੇ ਲਈ ਉਹਨਾਂ ਨੇ ਪੁੱਛਿਆ ਕੋਈ ਐਸੀ ਖੁਰਾਕ ਦੱਸੋ ਜਿਸ ਨਾਲ ਹੰਕਾਰ ਖਤਮ ਹੋ ਜਾਵੇ। ਜਿਸ ਹਿਰਦੇ ਘਰ ਵਿੱਚ ਅੱਗ ਬਲਦੀ ਹੈ ਉਹ ਠੰਡਾ ਸ਼ੀਤਲ ਕਿਵੇਂ ਹੋ ਜਾਵੇ। ਐਸੀ ਗੁਫਾ ਵੀ ਕੋਈ ਦੱਸੋ ਜਿੱਥੇ ਅਸੀਂ ਜੰਮਣ ਮਰਨ ਤੋਂ ਬਚਣ ਲਈ ਲੁਕ ਜਾਈਏ। ਕੀ ਚੀਜ਼ ਜਾਣ ਕੇ ਜੀਵਨ ਮੁਕਤ ਅਵਸਥਾ ਪ੍ਰਾਪਤ ਕੀਤੀ ਜਾ ਸਕਦੀ ਹੈ। ਕੀ ਚੀਜ਼ ਦਾ ਧਿਆਨ ਧਰੀਏ ਮਨ ਆਪਣੇ ਅੰਦਰ ਹੀ ਸਮਾ ਜਾਵੇ ਜੈਸਾ ਕਿ ਤੁਸੀਂ ਆਪਣੀ ਮਤ ਅਨੁਸਾਰ ਇਹਦਾ ਸਭ ਕੁਝ ਹੋ ਜਾਣਾ ਮੰਨਦੇ ਹੋ। ਸਰੀਰ ਨਾਲ ਜੁੜੇ ਹੋਏ ਜੋਗੀ ਨਿਰਾਕਾਰੀ ਬਾਣੀ ਦੇ ਅਰਥ ਸੰਸਾਰ ਵਿੱਚੋਂ ਲੱਭਦੇ ਪਾਗਲ ਹੋਏ ਫਿਰਦੇ ਹਨ। ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਪਰੋਕਤ ਇਹ ਸਭ ਵਸਤਾਂ ਕੀ ਹਨ। ਹਉ ਮੈਂ ਵਿੱਚੋਂ ਖੋਵੈ ਦੂਜਾ ਮੇਟੇ ਏਕੋ ਹੋਵੈ ਜਗ ਕਰੜਾ ਮਨਮੁਖ ਗਵਾਰ ਸ਼ਬਦ ਕਮਾਈਐ ਖਾਈਐ ਸਾਰ ਅੰਤਰ ਬਾਹਰ ਏਕੋ ਜਾਣੇ ਨਾਨਕ ਅਗਨ ਮਰੈ ਸਤਿਗੁਰ ਕੈ ਭਾਣੇ। ਜੋਗੀਆਂ ਦੇ ਸਾਰੇ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੋਏ ਸਤਿਗੁਰੂ ਜੀ ਆਖਦੇ ਹਨ ਕਿ ਗੁਰ ਉਪਦੇਸ਼ ਜਾਂ ਸਾਚ ਸ਼ਬਦ ਦੀ ਪ੍ਰਾਪਤੀ ਹੋ ਜਾਣ ਉਪਰੰਤ ਜਦੋਂ ਉਸ ਨੂੰ ਸਮਝ ਵਿਚਾਰ ਲਈਦਾ ਹੈ ਇਹ ਗੁਰੂ ਕਾ ਉਪਦੇਸ਼ ਜੇ ਕਿਸੇ ਨੂੰ ਹਾਜ਼ਮ ਹੋ ਜਾਵੇ ਤਾਂ ਗੁਰੂ ਦਾ ਗਿਆਨ ਜਿਹੜਾ ਕਿ ਸਾਚ ਸ਼ਬਦ ਵਿੱਚ ਹੁੰਦਾ ਹੈ ਹਉ ਮੈਂ ਹੰਕਾਰ ਨੂੰ ਮਨੁੱਖੀ ਮਨ ਵਿੱਚੋਂ ਨਸ਼ਟ ਕਰ ਦਿੰਦਾ ਹੈ। ਹੁਣ ਇਹ ਮਨ ਅਤੇ ਚਿੱਤ ਦੋ ਟੁਕੜਿਆਂ ਵਿੱਚ ਵੰਡਿਆ ਹੋਇਆ ਹੈ ਇੱਕ ਰੂਪ ਹੋ ਜਾਂਦਾ ਹੈ। ਇਹ ਸਾਬਤ ਸੂਰਤ ਹੋਇਆ ਮਨ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਦਾ ਪਾਤਰ ਬਣ ਜਾਂਦਾ ਹੈ ਜਾਂ ਪਾਤਰ ਬਣਿਆ ਰਹਿੰਦਾ ਹੈ। ਦੂਜੀ ਮਾਇਆ ਕਲਪਨਾ ਵਾਲੇ ਸ਼ਬਦ ਨੂੰ ਛੱਡ ਕੇ ਮਨ ਆਪਣੇ ਅੰਦਰ ਹੀ ਸ਼ਬਦ ਗੁਰੂ ਵਿੱਚ ਸਮਾ ਜਾਂਦਾ ਹੈ। ਮਨ ਮੰਨੇ ਸਮਾਵੈ ਪਰ ਮਨਮੁਖ ਗਵਾਰ ਪੱਕੀ ਤਰ੍ਹਾਂ ਨਾਲ ਕਲਪਨਾ ਨਾਲ ਜੁੜਿਆ ਹੋਇਆ ਰਹਿੰਦਾ ਹੈ। ਐਸੇ ਸੰਸਾਰ ਨਾਲ ਜੁੜੇ ਹੋਏ ਮਨ ਨੂੰ ਗੁਰਬਾਣੀ ਕਰੜਾ ਪੱਥਰ ਰੂਪ ਮੰਨਦੀ ਹੈ। ਇਹ ਸਭ ਕੁਝ ਜਾਣਦਾ ਹੋਇਆ ਵੀ ਮਾਇਆ ਨੂੰ ਨਹੀਂ ਛੱਡਦਾ ਕਿ ਮਾਇਆ ਤਾਂ ਦੁੱਖ ਰੂਪ ਹੈ। ਜਦੋਂ ਗੁਰਮੁਖ ਦੀ ਸਿੱਖਿਆ ਲੈ ਕੇ ਜੀਵ ਮਾਇਆ ਦਾ ਅਸਲੀ ਰੂਪ ਸਮਝ ਗਿਆ ਫਿਰ ਇਹ ਜੀਵ ਲਈ ਅੱਗ ਨਾ ਹੋ ਕੇ ਪਰਮੇਸ਼ਰ ਦਾ ਰੂਪ ਹੀ ਬਣ ਜਾਂਦੀ ਹੈ। ਫਰਮਾਨ ਹੈ ਇਹ ਵਿਸ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ ਹਰ ਰੂਪ ਨਦਰੀ ਆਇਆ ਗੁਰ ਪ੍ਰਸਾਦੀ ਬੁਝਿਆ ਜਾ ਵੇਖਾਂ ਹਰ ਇੱਕ ਹੈ ਹਰ ਬਿਨ ਔਰ ਨ ਕੋਈ ਕਹੇ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲੀ ਹੈ ਦਿਵ ਦ੍ਰਿਸ਼ਟੀ ਹੋਏ। ਸੰਸਾਰ ਭਾਸ਼ਾ ਵਿੱਚ ਮੈਣ ਉਸ ਵਸਤੂ ਦਾ ਨਾਂ ਹੈ ਜਿਸ ਵਿੱਚੋਂ ਸ਼ਹਿਦ ਨਿਚੋੜ ਕੇ ਕੱਢ ਲਿਆ ਜਾਂਦਾ ਹੈ ਤੇ ਬਾਕੀ ਬਚੀ ਵਸਤੂ ਮੈਣ ਮੋਮ ਅਖਵਾਉਂਦੀ ਹੈ। ਹੁਣ ਜੋਗੀ ਇਸ ਚੱਕਰ ਵਿੱਚ ਫਸ ਗਏ ਕਿ ਮੋਮ ਦੇ ਦੰਦਾਂ ਨਾਲ ਲੋਹਾ ਚੱਬ ਕੇ ਕਿਸ ਤਰ੍ਹਾਂ ਖਾਧਾ ਜਾ ਸਕਦਾ ਹੈ। ਪਰ ਸਤਿਗੁਰੂ ਜੀ ਨੇ ਮੈਣ ਅਤੇ ਸਾਰ ਲਫ਼ਜ਼ਾਂ ਦੇ ਅਰਥ ਗੁਰਮੁਖੀ ਭਾਸ਼ਾ ਵਾਲੇ ਸਮਝਾ ਕੇ ਸ਼ੰਕਾ ਦਾ ਸਮਾਧਾਨ ਕਰ ਦਿੱਤਾ। ਗੁਰਮਤਿ ਅਨੁਸਾਰ ਨਾਮ ਅੰਮ੍ਰਿਤ ਨੂੰ ਸ਼ਹਿਦ ਵੀ ਮੰਨਿਆ ਗਿਆ ਹੈ ਭਾਵ ਮਿੱਠਾ। ਵੇਖਿਆ ਕੌੜੀ ਅੰਮ੍ਰਿਤ ਮਿੱਠਾ। ਜਿਵੇਂ ਮੋਮ ਨੂੰ ਨਿਚੋੜ ਕੇ ਸ਼ਹਿਦ ਪ੍ਰਾਪਤ ਕੀਤਾ ਜਾਂਦਾ ਹੈ ਠੀਕ ਇਸੇ ਤਰ੍ਹਾਂ ਪਰਮੇਸ਼ਰ ਦੇ ਗੁਣਾਂ ਨੂੰ ਰਿੜਕ ਕੇ ਵਿਚਾਰ ਕੇ ਤੱਤ ਗਿਆਨ ਪ੍ਰਾਪਤ ਹੋ ਜਾਂਦਾ ਹੈ ਜਿਸ ਦਾ ਅਰਥ ਹੈ ਗੁਣ। ਜੋ ਗੁਰਮੁਖ ਆਪਣੇ ਅੰਦਰ ਗੁਣ ਪੈਦਾ ਕਰ ਲੈਂਦਾ ਹੈ ਉਹ ਗੁਣਾਂ ਦਾ ਹਿਰਦੇ ਵਿੱਚ ਪੈਦਾ ਕਰਨਾ ਅਤੀ ਜ਼ਰੂਰੀ ਹੈ।
ਫਰਮਾਨ ਹੈ ਗੁਣ ਕੀ ਮਾਰੀ ਹਉ ਮੂਈ ਸ਼ਬਦ ਰਤੀ ਮਨ ਚੋਟ। ਭਾਵ ਗੁਰਮੁਖ ਵਿਚਲੇ ਗੁਣ ਹੀ ਐਸੇ ਦੰਤ ਹਨ ਜਿਹੜੇ ਕੁਬੁੱਧ ਨੂੰ ਜਿਉਂ-ਜਿਉਂ ਘੁੱਟ ਕੇ ਚਬਾਉਂਦੇ ਹਨ ਤਿਉਂ-ਤਿਉਂ ਇਹਨਾਂ ਵਿੱਚੋਂ ਤੱਤ ਨਿਕਲ ਕੇ ਬੁੱਧੀ ਨਿਰਮਲ ਕਰਦਾ ਰਹਿੰਦਾ ਹੈ। ਸ਼ਹਿਦ ਵਾਲੇ ਮੈਣ ਨੂੰ ਜੇ ਦੰਦ ਬਣਾ ਲਈਏ ਤਾਂ ਆਪਸ ਵਿੱਚ ਦੋਨੋਂ ਜਵਾੜੇ ਇੱਕ ਦੂਸਰੇ ਨਾਲ ਜਿੰਨੇ ਘੁੱਟ ਕੇ ਇੱਕ ਦੂਸਰੇ ਦੇ ਨੇੜੇ ਜਾਣਗੇ ਇਹਨਾਂ ਵਿੱਚੋਂ ਸ਼ਹਿਦ ਆਪਣੇ ਆਪ ਬਾਹਰ ਨਿਕਲ ਜਾਵੇਗਾ। ਇੱਥੇ ਇਹ ਮਨ ਅਤੇ ਚਿੱਤ ਦੋਨਾਂ ਵਿਚਾਲੇ ਦੱਸੇ ਹੋਏ ਗੁਣ ਮਨ ਅਤੇ ਚਿੱਤ ਦੇ ਨੇੜੇ ਆਉਣ ਨਾਲ ਅੰਮ੍ਰਿਤ ਰਸ ਦਿੰਦੇ ਰਹਿੰਦੇ ਹਨ, ਜਿਸ ਨਾਲ ਮਨ ਅੰਦਰਲਾ ਭਰਮ ਨਾਸ਼ ਹੋ ਜਾਂਦਾ ਹੈ। ਭਰਮ ਕਰਕੇ ਹੀ ਮਨ ਅਤੇ ਚਿੱਤ ਦੋ ਹਨ। ਭਰਮ ਮਨਾਂ ਨੂੰ ਪਾੜ ਦੇਣ ਵਾਲੀ ਕੇਵਲ ਇੱਕੋ ਇੱਕ ਸ਼ਕਤੀ ਦਾ ਨਾਮ ਹੈ, ਜਿਸ ਨੂੰ ਗੁਰਮਤਿ ਅਨੁਸਾਰ ਹਉਮੈ ਜਾਂ ਚਿੰਤਾ ਦਾ ਬੀਜ ਮੰਨਿਆ ਗਿਆ ਹੈ। ਭਰਮ ਦੇ ਨਾਸ਼ ਹੋ ਜਾਣ ਦੇ ਨਾਲ ਜਾਂ ਇਹ ਕਹਿ ਲਓ ਕਿ ਬੀਜ ਦੇ ਨਸ਼ਟ ਹੋਣ ਨਾਲ ਇਸ ਹਉਮੈ ਰੂਪ ਬ੍ਰਿਛ ਦਾ ਆਪਣੇ ਚਾਰੇ ਪਾਸੇ ਦੇ ਵੱਡੇ ਟਾਹਣਿਆਂ ਕਾਮ, ਕ੍ਰੋਧ, ਲੋਭ, ਮੋਹ ਸਮੇਤ ਨਾਸ਼ ਹੋ ਜਾਂਦਾ ਹੈ। ਇਸੇ ਲਈ ਗੁਰਮਤਿ ਵਿੱਚ 5 ਦੀ ਥਾਂ 6 ਵਿਕਾਰਾਂ ਦੀ ਗੱਲ ਕੀਤੀ ਗਈ ਹੈ। ਕਬੀਰ ਏਕ ਮਰਨ ਤੇ ਦੋਇ ਮੂਏ, ਦੋਇ ਮਰਨ ਤੇ ਚਾਰ, ਚਾਰ ਮਰਨ ਤੇ 6 ਮੂਏ, 4 ਪੁਰਖ ਦੋਇ ਨਾਰ। ਭਰਮ ਦਾ ਅੰਧਕਾਰ ਗਿਆਨ ਦੇ ਪ੍ਰਕਾਸ਼ ਨਾਲ ਦੂਰ ਹੋ ਜਾਣ ਨਾਲ ਮਨ ਅਤੇ ਚਿੱਤ ਦੋਨੇ ਇੱਕ ਰੂਪ ਨਜ਼ਰ ਆਉਣ ਲੱਗ ਪੈਂਦੇ ਹਨ। ਤਦ ਉਪਰੰਤ ਮਨ ਆਪਣੇ ਨਿਜ ਸਰੂਪ ਚਿੱਤ ਵਿੱਚ ਹੀ ਸਮਾ ਜਾਂਦਾ ਹੈ। ਸਿੱਟੇ ਵਜੋਂ ਮੈਣ ਕੇ ਦੰਦ ਤੋਂ ਸਤਿਗੁਰੂ ਜੀ ਦਾ ਭਾਵ ਗੁਰਮਤਿ ਵਿਚਲੇ ਗੁਣ ਅਤੇ ਸਾਰ ਤੋਂ ਭਾਵ ਗੁਰਮਤਿ ਦੇ ਗੁਣਾਂ ਵਿੱਚੋਂ ਪ੍ਰਾਪਤ ਹੋਣ ਵਾਲਾ ਤੱਤ ਗਿਆਨ ਹੈ। ਸੱਚ ਪੈ ਰਾਤਾ ਗਰਭ ਨਿਵਾਰੈ, ਏਕੋ ਜਾਤਾ ਸ਼ਬਦ ਵਿਚਾਰੇ। ਸ਼ਬਦ ਵਸੇ ਸੱਚ ਅੰਤਰ ਹੀਆ, ਤਨ ਮਨ ਸੀਤਲ ਰੰਗ ਰੰਗੀਆ। ਕਾਮ ਕ੍ਰੋਧ ਬਿਕ ਅਗਨ ਨਿਵਾਰੇ, ਨਾਨਕ ਨਦਰੀ ਨਦਰ ਪਿਆਰੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸੱਚ ਦੇ ਵਿੱਚ ਰਤਿਆ ਹੋਇਆ, ਜਿਹੜਾ ਸੱਚ ਦੇ ਗੁਣਾਂ ਵਿੱਚ ਰਤਿਆ ਰਹਿੰਦਾ ਹੈ, ਸੱਚ ਦੇ ਗੁਣਾਂ ਦੀ ਵਿਚਾਰ ਕਰਦਾ ਰਹਿੰਦਾ ਹੈ, ਉਹਦਾ ਜਿਹੜਾ ਗਰਭ ਉਹ ਨਿਵਾਰਿਆ ਜਾਂਦਾ ਹੈ, ਉਹਦਾ ਗਰਭ ਨਸ਼ਟ ਹੋ ਜਾਂਦਾ ਹੈ। ਏਕੋ ਜਾਤਾ ਸ਼ਬਦ ਵਿਚਾਰੇ, ਸ਼ਬਦ ਦੀ ਵਿਚਾਰ ਕਰਨ ਦੇ ਨਾਲ ਉਹ ਇੱਕ ਨੂੰ ਜਾਣ ਲੈਂਦਾ ਹੈ ਕਿ ਸੱਚ ਦਾ ਹੀ ਰਚਿਆ ਹੋਇਆ ਇਹ ਸਾਰਾ ਖੇਲ ਹੈ। ਸ਼ਬਦ ਉਹਦੇ ਹਿਰਦੇ ਵਿੱਚ ਸ਼ਬਦ ਵਸ ਜਾਂਦਾ ਹੈ। ਧੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਹੁਣ ਉਹਦੇ ਅੰਦਰੋਂ ਜਿਹੜਾ ਸੱਚ ਦਾ ਗਿਆਨ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਹਦਾ ਤਨ ਅਤੇ ਮਨ, ਉਹਦਾ ਜਿਹੜਾ ਅੰਦਰ ਸਾਹ ਲੈਂਦਾ ਹੈ ਅਤੇ ਉਹਨੂੰ ਤਨ ਕਿਹਾ ਗਿਆ ਅਤੇ ਮਨ ਜਿਹੜਾ ਆਪਣਾ ਸਰੀਰ ਨੂੰ ਚਲਾ ਰਿਹਾ ਇਹ ਠੰਡਾ ਹੋ ਜਾਂਦਾ ਹੈ ਅਤੇ ਸੱਚ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਐਤ ਹੈ ਸੂਰਾ। ਜਿਹਨੂੰ ਹਰ ਦਾ ਰੰਗ ਲੱਗ ਜਾਂਦਾ ਹੈ, ਭਾਵ ਸੱਚ ਨੂੰ ਜਿਹੜਾ ਕਬੂਲ ਕਰ ਲੈਂਦਾ, ਮੰਨ ਲੈਂਦਾ ਹੈ, ਅਸਲ ਵਿੱਚ ਉਹ ਸੂਰਮਾ ਹੈ। ਫਿਰ ਉਹ ਕੀ ਕਰਦਾ ਹੈ, ਕਾਮ ਕ੍ਰੋਧ ਬਿਕ ਅਗਨ ਨਿਵਾਰੇ। ਫਿਰ ਉਹਦੀ ਕਾਮ ਕ੍ਰੋਧ ਦੀ ਜਿਹੜੀ ਜ਼ਹਿਰ ਹੈਗੀ ਆ, ਮਾਇਆ ਦੀ ਅਗਨੀ ਹੈਗੀ, ਉਹ ਨਿਵਰ ਜਾਂਦੀ ਹੈ। ਨਾਨਕ ਨਦਰੀ ਨਦਰ ਪਿਆਰੇ। ਫਿਰ ਉਹਦੇ ਉੱਤੇ ਜਿਹੜੀ ਆ ਪਰਮੇਸ਼ਰ ਦੀ ਨਦਰ ਹੁੰਦੀ ਹੈ। ਨਾਨਕ ਨਦਰੀ ਨਦਰ ਪਿਆਰ, ਉਸ ਪਿਆਰੇ ਦੇ ਉੱਤੇ, ਉਸ ਗੁਰਮੁਖ ਦੇ ਉੱਤੇ ਸ਼ਬਦ ਦੀ ਵਿਚਾਰ ਕਰਦਾ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲੈਂਦਾ ਹੈ। ਉਹਦੇ 'ਤੇ ਜਿਹੜੀ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ ਅਤੇ ਉਹ ਗੁਰਪ੍ਰਸਾਦ ਦੀ ਜਿਹੜੀ ਹੈ ਕਿਰਪਾ ਦੇ ਨਾਲ ਫਿਰ ਉਹ 8 ਗੁਣਾਂ ਨੂੰ ਪਛਾਣ ਲੈਂਦਾ ਹੈ। ਤਾਂ ਫਿਰ ਉਹ ਇੱਕ ਬਣ ਜਾਂਦਾ ਹੈ। ਇੱਕ ਦਾ ਮਤਲਬ ਸੱਚ ਸਰੂਪ ਬਣ ਜਾਂਦਾ ਹੈ। ਕਵਨ ਮੁਖ ਚੰਦ ਹੇਵੇ ਕਰ ਛਾਇਆ, ਕਵਨ ਮੁਖ ਸੂਰਜ ਤਪੇ ਤਪਾਇਆ। ਕਵਨ ਮੁਖ ਕਾਲ ਜੋਹਤ ਨਿਤ ਰਹੈ, ਕਵਨ ਬੁੱਧ ਗੁਰਮੁਖ ਪਤ ਰਹੈ। ਕਵਨ ਜੋਤ ਜੋ ਕਾਲ ਸੰਘਾਰੇ, ਬੋਲੇ ਬਾਣੀ ਨਾਨਕ ਵਿਚਾਰੇ। ਕਿ ਹਿਰਦੇ ਵਿੱਚ ਕਿਹੜੀ ਅਵਸਥਾ ਦੀ ਪ੍ਰਧਾਨਗੀ ਮਨ ਨੂੰ ਠੰਡਾ ਰੱਖਣ ਵਾਲੀ ਅਤੇ ਮਨ ਵਿੱਚ ਚਾਨਣ ਟਿਕਾਉਣ ਵਾਲੀ ਹੁੰਦੀ ਹੈ। ਗੁਰਮਤਿ ਵਿੱਚ ਮਨ ਨੂੰ ਚੰਦਰਮਾ ਇਸ ਲਈ ਮੰਨਿਆ ਗਿਆ ਹੈ, ਇਸ ਦੀ ਆਪਣੀ ਰੌਸ਼ਨੀ ਨਹੀਂ ਹੁੰਦੀ। ਚੰਦਰਮਾ ਸੂਰਜ ਦੇ ਸਾਹਮਣੇ ਰਹਿਣ ਕਰਕੇ ਹੀ ਰੌਸ਼ਨ ਰਹਿ ਸਕਦਾ ਹੈ। ਇਸ ਤਰ੍ਹਾਂ ਮਨ ਗੁਰੂ ਦੇ ਸ਼ਬਦਾਂ ਨਾਲ ਜੁੜ ਕੇ ਹੀ ਗਿਆਨ ਪ੍ਰਾਪਤ ਕਰ ਸਕਦਾ ਹੈ। ਗੁਰੂ ਦੇ ਸ਼ਬਦ ਦਾ ਪ੍ਰੇਮ ਸਤਿਕਾਰ ਗਾਇਬ ਹੋਣ ਨਾਲ ਹਿਰਦੇ ਵਿੱਚ ਅੰਧਕਾਰ ਛਾ ਜਾਂਦਾ ਹੈ। ਸਿੱਖ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ ਅਤੇ ਸੰਸਾਰ ਮਾਇਆ ਵਿੱਚ ਫਸ ਕੇ ਭਟਕ ਜਾਂਦਾ ਹੈ। ਦੂਸਰੀ ਬੁਝਾਰਤ ਜੋਗੀਆਂ ਦੀ ਇਹ ਸੀ ਕਿ ਕਿਸ ਅਵਸਥਾ ਅੰਦਰ ਚੰਦਰਮਾ ਰੂਪੀ ਮਨ ਸੂਰਜ ਰੂਪ ਹੀ ਬਣਿਆ ਰਹਿੰਦਾ ਹੈ। ਇਹ ਉਹ ਅਵਸਥਾ ਹੈ ਜਿਸ ਨੂੰ ਕਬੀਰ ਜੀ ਉਵੇਂ ਆਖਦੇ ਹਨ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਨਾਵ ਕਮਲ ਮੇ ਬੇਦੀ ਰਚੀਲੇ, ਬ੍ਰਹਮ ਗਿਆਨ ਉਚਾਰਾ। ਭਾਵ ਪਰਮੇਸ਼ਰ ਦੀ ਪੂਰਨ ਜੋਤ ਮੇਰੇ ਹਿਰਦੇ ਵਿੱਚ ਪ੍ਰਗਟ ਹੋ ਗਈ ਹੈ। ਰਾਜਾ ਰਾਮ ਪ੍ਰਚੰਡ ਗਿਆਨ ਮੇਰੇ ਮਨ ਵਿੱਚ ਸਥਿਤ
ਪ੍ਰਗਟ ਹੋ ਗਿਆ ਹੈ। ਇਹੀ ਅਵਸਥਾ ਮਨ ਚੰਦਰਮੇ ਵਿੱਚ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋਣ ਨਾਲ ਇਹ ਮਨ ਸੂਰਜ ਰੂਪ ਹੀ ਹੋ ਗਿਆ ਹੈ। ਮਨ ਸੱਸੀ ਅੰਦਰ ਸੂਰਜ ਨੇ ਨਿਵਾਸ ਕਰ ਲਿਆ ਹੈ। ਤੀਸਰੀ ਗੱਲ ਜੋਗੀਆਂ ਨੇ ਜੋ ਜਾਣਨੀ ਚਾਹੀ ਹੈ ਕਿ ਮਨ ਦੀ ਕਿਹੋ ਜਿਹੀ ਅਵਸਥਾ ਹੁੰਦੀ ਹੈ ਜਿਸ ਦੌਰਾਨ ਇਹ ਜੀਵ ਕਾਲ ਦੀ ਮਾਰ ਹੇਠ ਨਹੀਂ ਆਉਂਦਾ। ਕਾਲ ਇਸ ਜੀਵ ਦਾ ਨਾਸ਼ ਕਰ ਦੇਣ ਲਈ ਕਿਉਂ ਹਰ ਵੇਲੇ ਇਸ ਨੂੰ ਆਪਣਾ ਨਿਸ਼ਾਨਾ ਬਣਾਈ ਰੱਖਦਾ ਹੈ। ਇਸ ਤੋਂ ਅੱਗੇ ਜੋਗੀਆਂ ਪੁੱਛਿਆ ਕਿ ਉਹ ਬੁੱਧੀ ਕਿਹੋ ਜਿਹੀ ਹੈ ਜਿਸ ਦੇ ਪ੍ਰਾਪਤ ਹੋ ਜਾਣ ਨਾਲ ਗੁਰਮੁਖ ਆਪਣੀ ਇੱਜ਼ਤ ਕਾਲ ਕੋਲੋਂ ਬਚਾ ਕੇ ਨਿਜ ਘਰ ਵਿੱਚ ਪ੍ਰਵੇਸ਼ ਕਰ ਲੈਂਦਾ ਹੈ। ਆਖਰੀ ਸਵਾਲ ਵਿੱਚ ਇਸ ਪ੍ਰਸੰਗ ਦਾ ਜੋਗੀਆਂ ਨੇ ਇਹ ਕੀਤਾ ਸੀ ਕਿ ਉਹ ਕੈਸਾ ਯੋਧਾ ਹੁੰਦਾ ਹੈ ਜਿਹੜਾ ਕਾਲ ਨੂੰ ਵੀ ਮਾਰ ਮੁਕਾ ਦਿੰਦਾ ਹੈ ਜਾਂ ਸਮੇਂ ਦਾ ਪ੍ਰਭਾਵ ਉਸ ਲਈ ਖਤਮ ਹੋ ਜਾਂਦਾ ਹੈ। ਜੋਗੀ ਸਤਿਗੁਰੂ ਜੀ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਆਪਣੇ ਵਿਚਾਰ ਦੱਸਣ ਲਈ ਆਖ ਰਹੇ ਹਨ। ਸ਼ਬਦ ਭਗਤ ਸਸ ਜੋਤ ਅਪਾਰਾ, ਸਸ ਕਰ ਸੂਰ ਵਸੈ ਮਿਟੇ ਅੰਧਿਆਰਾ, ਸੁਖ ਦੁਖ ਸਮ ਕਰ ਨਾਮ ਆਧਾਰਾ, ਆਪੇ ਪਾਰ ਉਤਾਰਨ ਹਾਰਾ, ਗੁਰ ਪਰਜੈ ਮਨ ਸਾਚ ਸਮਾਏ, ਪ੍ਰਣਵਤ ਨਾਨਕ ਕਾਲ ਨਾ ਖਾਏ। ਸਤਿਗੁਰ ਜੀ ਜੋਗੀਆਂ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਆਖਦੇ ਹਨ ਕਿ ਸਾਚ ਸ਼ਬਦ ਦੇ ਕਥਨ ਕਰਨ ਦੇ ਨਾਲ ਅਪਾਰ ਜੋਤ ਹਿਰਦੇ ਵਿੱਚ ਪ੍ਰਗਟ ਹੋ ਜਾਂਦੀ ਹੈ। ਇੱਥੇ ਸਤਿਗੁਰ ਜੀ ਸ਼ਬਦ ਭਗਤ ਆਖਦੇ ਹਨ ਜਿਸ ਦਾ ਅਰਥ ਹੈ ਆਪਣੇ ਵੱਲੋਂ ਕੁਝ ਆਖਣਾ। ਕਿਸੇ ਦੀ ਆਖੀ ਹੋਈ ਗੱਲ ਦਾ ਦੁਬਾਰਾ ਆਖਣ ਨੂੰ ਭਾਖਿਆ ਨਹੀਂ ਕਿਹਾ ਜਾ ਸਕਦਾ। ਕਹਿਣ ਤੋਂ ਭਾਵ ਇਹ ਹੈ ਕਿ ਜੇ ਇੱਥੇ ਸਤਿਗੁਰ ਜੀ ਦਾ ਇਹ ਭਾਵ ਲੈ ਲਈਏ ਕਿ ਗੁਰਬਾਣੀ ਦੇ ਸ਼ਬਦ ਰੂਪ ਇਸ ਦੇ ਬਾਰ-ਬਾਰ ਪੜ੍ਹਨ ਨਾਲ ਹਿਰਦੇ ਵਿੱਚ ਅਪਾਰ ਜੋਤ ਪ੍ਰਗਟ ਹੋ ਸਕਦੀ ਹੈ ਤਾਂ ਇਹ ਧਾਰਨਾ ਗੁਰਮਤਿ ਅਨੁਸਾਰ ਠੀਕ ਨਹੀਂ ਹੈ, ਕਿਉਂਕਿ ਖਾਲੀ ਪੜ੍ਹਨ ਜਾਂ ਪਾਠ ਕਰਨ ਨੂੰ ਗੁਰਮਤਿ ਵਿੱਚ ਨਾ ਕਾਫੀ ਮੰਨਿਆ ਗਿਆ ਹੈ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਵਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਆਖਿਆ ਗਿਆ ਹੈ ਕਿ ਖਾਲੀ ਪੜ੍ਹਨ ਨਾਲ ਪ੍ਰਚੰਡ ਗਿਆਨ ਦੀ ਅਵਸਥਾ ਪ੍ਰਾਪਤ ਹੋ ਜਾਏ ਅਜਿਹਾ ਗੁਰਮਤਿ ਨਹੀਂ ਮੰਨਦੀ। ਗੁਰਮਤਿ ਤਾਂ ਗੁਰ ਉਪਦੇਸ਼ ਵਿੱਚੋਂ ਗੁਰੂ ਦੀ ਕਹੀ ਜਾਂ ਸਮਝਾਈ ਹੋਈ ਗੱਲ ਦੇ ਠੀਕ ਸਮਝ ਲੈਣ ਨੂੰ ਹੀ ਨਾਨਕ ਲੇਖੇ ਇੱਕ ਗੱਲ ਆਖਦੇ ਹਨ। ਗੁਰੂ ਦੀ ਗੱਲ ਦਾ ਸਹੀ ਸਮਝ ਵਿੱਚ ਆ ਜਾਣਾ ਹੀ ਹਿਰਦੇ ਵਿੱਚ ਗਿਆਨ ਨੂੰ ਜਨਮ ਦੇ ਸਕਦਾ ਹੈ। ਗੁਰੂ ਦੀ ਗੱਲ ਸਮਝ ਆ ਜਾਣ ਉਪਰੰਤ ਜਦੋਂ ਕੋਈ ਆਦਮੀ ਉਸ ਨੂੰ ਆਪਣੇ ਸ਼ਬਦ ਦੇ ਕੇ ਬੋਲਦਾ ਹੈ ਤਾਂ ਉਸ ਨੂੰ ਸ਼ਬਦ ਭਗਤ ਆਖ ਰਹੇ ਹਨ ਜਾਂ ਆਖਦੇ ਹਨ। ਗੁਰਬਾਣੀ ਨੂੰ ਸਮਝ ਲੈਣਾ ਇੰਨਾ ਸੌਖਾ ਨਹੀਂ ਕਿ ਜਿੰਨਾ ਅਸੀਂ ਸਮਝੀ ਬੈਠੇ ਹਾਂ। ਆਨੰਦ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਆਖਿਆ ਸੀ ਕਿ ਇਹ ਗੁਰਮਤਿ ਵਿਚਾਰਧਾਰਾ ਗੁਰਮਤਿ ਖਿਆਨ ਖੜਗ ਦੀ ਧਾਰ ਬਹੁਤ ਬਰੀਕ ਅਤੇ ਤੇਜ਼ ਹੈ। ਹਵਾ ਸਮਾਨ ਵੀ ਅਕਲ ਦੀ ਅਣਗਹਿਲੀ ਆਤਮਘਾਤੀ ਸਿੱਧ ਹੋ ਸਕਦੀ ਹੈ। ਪਰ ਸਤਿਗੁਰ ਜੀ ਦੀ ਇਸ ਵਾਰਨਿੰਗ 'ਤੇ ਪ੍ਰਚਾਰਕਾਂ ਜਾਂ ਟੀਕਾਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਇਸੇ ਲਈ ਟੀਕਾਕਾਰ ਅਤੇ ਪ੍ਰਚਾਰਕ ਅੰਧਕਾਰ ਵਿੱਚ ਭਟਕੇ ਹੋਏ ਦਿਖਾਈ ਦਿੰਦੇ ਹਨ। ਉਹਨਾਂ ਨੇ ਇਸ ਸ਼ਬਦ ਭਗਤ ਦੇ ਅਰਥ ਗੁਰਬਾਣੀ ਨੂੰ ਪੜ੍ਹਨ ਤੱਕ ਹੀ ਸੀਮਿਤ ਕਰ ਦਿੱਤੇ। ਜੇ ਇਹਨਾਂ ਨੂੰ ਠੀਕ ਮੰਨ ਲਈਏ ਤਾਂ ਗਿਆਨ ਪ੍ਰਚੰਡ ਦੀ ਅਵਸਥਾ ਲਈ ਸ਼ਬਦ ਵਿਚਾਰ ਅਤੇ ਗੁਰ ਪ੍ਰਸਾਦ ਕਿਰਪਾ ਦ੍ਰਿਸ਼ਟੀ ਦੀ ਲੋੜ ਹੀ ਨਹੀਂ ਰਹਿ ਜਾਂਦੀ। ਫਿਰ ਤਾਂ ਕੇਵਲ ਬਾਣੀ ਪੜ੍ਹਨ ਨਾਲ ਹੀ ਪ੍ਰਚੰਡ ਗਿਆਨ ਵਾਲੀ ਅਵਸਥਾ ਪ੍ਰਾਪਤ ਕੀਤੀ ਜਾ ਸਕਦੀ ਹੈ ਅਤੇ ਜਿਸ ਨੂੰ ਸੰਸਾਰ ਦਾ ਕੋਈ ਵੀ ਵਿਅਕਤੀ ਕਰ ਸਕਦਾ ਹੈ। ਸ਼ਬਦ ਭਗਤ ਗੁਰਬਾਣੀ ਦੇ ਵਿਆਖਿਆਨ ਕਰਨ ਵਾਲੇ ਚੰਦਰਮਾ ਰੂਪ ਮਨ ਤਾਂ ਅਕਥ ਕਥਾ ਕਥਨ ਕਰਦੇ ਸੂਰਜ ਰੂਪ ਹੀ ਹੋ ਜਾਂਦੇ ਹਨ। ਗੁਰਬਾਣੀ ਵਿਚਲਾ ਪੂਰਨ ਗਿਆਨ ਜਿਤਨਾ ਚਿਰ ਹਿਰਦੇ ਵਿੱਚ ਪ੍ਰਗਟ ਨਾ ਹੋ ਜਾਵੇ ਇਸ ਅਕਥ ਕਥਾ ਦਾ ਕਥਨ ਕਰ ਸਕਣਾ ਸੰਭਵ ਹੀ ਨਹੀਂ। ਗਿਆਨ ਪ੍ਰਚੰਡ ਦੀ ਅਵਸਥਾ ਤੋਂ ਬਗੈਰ ਗੁਰਮਤਿ ਦਾ ਵਿਖਿਆਨ ਕਰਨਾ ਗੁਰਮਤਿ ਅਨੁਸਾਰ ਫਜ਼ੂਲ ਦੀਆਂ ਗੱਲਾਂ ਹੀ ਹਨ, ਜਿਸ ਦਾ ਸਤਿਗੁਰੂ ਜੀ ਨੇ ਸਿੱਧ ਗੋਸ਼ ਦੇ 33ਵੇਂ ਪਦੇ ਵਿੱਚ ਇਉਂ ਕੀਤਾ ਹੈ। ਨਾਮ ਰਤੇ ਗੁਣ ਗਿਆਨ ਵਿਚਾਰ, ਬਿਨ ਨਾਵੈ ਬੋਲੇ ਸਭ ਵੇਕਾਰ। ਜਿਸ ਦਾ ਅਰਥ ਸਪਸ਼ਟ ਹੈ ਕਿ ਜਿੰਨਾ ਚਿਰ ਮਨ ਨਾਮ ਗਿਆਨ ਦੇ ਰੰਗ ਵਿੱਚ ਰੰਗਿਆ ਨਾ ਜਾਵੇ ਉਤਨਾ ਚਿਰ ਗੁਣਾਂ ਦੀ ਵਿਚਾਰ ਵਿੱਚੋਂ ਸਹੀ ਗਿਆਨ ਸਮਝਿਆ ਨਹੀਂ ਜਾ ਸਕਦਾ। ਨਾਮ ਰੰਗ ਵਿੱਚ ਰੰਗਿਆ ਹੋਇਆ ਮਨ ਹੀ ਪਰਮੇਸ਼ਰ ਦੇ ਗੁਣ ਗਾਇਨ ਗੁਰਬਾਣੀ ਦੀ ਵਿਚਾਰ ਕਰਕੇ ਉਸਦਾ ਤੱਤ-ਸਾਰ ਸਮਝ ਕੇ ਸਮਝਾ ਸਕਦਾ ਹੈ। ਪਰ ਨਾਮ ਤੋਂ ਬਿਨਾਂ ਗਿਆਨਹੀਣ ਜੋ ਵੀ ਬੋਲਦਾ ਹੈ ਸਭ ਬੇਕਾਰ ਹੀ ਬੋਲਦਾ ਹੈ, ਉਸਦੇ ਅਰਥ ਦੇ ਅਨਰਥ ਹੀ ਕਰ ਦਿਆ ਕਰਦਾ ਹੈ। ਜਦੋਂ ਕੋਈ ਗੁਰਮੁਖ
ਗੁਰਬਾਣੀ ਦੇ ਗਿਆਨ ਦੀ ਤਹਿ ਤੱਕ ਪਹੁੰਚ ਕੇ ਉਸ ਨੂੰ ਪ੍ਰਗਟ ਕਰਦਾ ਹੈ। ਉਸ ਗਿਆਨ ਨੂੰ ਹੀ ਮਨ ਦਾ ਹਨੇਰਾ ਦੂਰ ਕਰ ਦੇਣ ਦੀ ਸਮਰੱਥਾ ਰੱਖਣ ਵਾਲਾ ਮੰਨਿਆ ਜਾਂਦਾ ਹੈ। ਇਸੇ ਨੂੰ ਸਤਿਗੁਰੂ ਜੀ ਸੂਰਜ ਵਰਗਾ ਚਾਨਣ ਮਨ ਚੰਦਰਮੇ ਵਿੱਚ ਹੋ ਜਾਣਾ ਆਖਦੇ ਹਨ। ਸਾਸਕਰ ਸੂਰ ਵਸੈ ਮਿਟੇ ਅੰਧਿਆਰਾ, ਕਿ ਜਦੋਂ ਚੰਦਰਮੇ ਦੇ ਵਿੱਚ ਸੱਚ ਦਾ ਗਿਆਨ ਪ੍ਰਗਟ ਹੋ ਜਾਂਦਾ, ਭਾਵ ਚੰਦਰਮਾ ਜਿਹੜਾ ਸੂਰਜ ਰੂਪ ਬਣ ਜਾਂਦਾ, ਫਿਰ ਅੰਧਿਆਰਾ ਮਿਟਦਾ ਹੈ। ਉਸ ਮਨ ਦੀ ਅਵਸਥਾ ਸੁੱਖ ਅਤੇ ਦੁੱਖ ਨੂੰ ਬਰਾਬਰ ਸਮਝਣ ਵਾਲੀ ਹੁੰਦੀ ਹੈ। ਕਿਉਂਕਿ ਸੰਸਾਰੀ ਸੁੱਖ ਅਤੇ ਦੁੱਖ ਵਿੱਚ ਕੋਈ ਅੰਤਰ ਨਹੀਂ ਹੈ, ਤਾਂ ਗੁਰਮਤਿ ਨੇ ਸੁੱਖ ਨਾਲੋਂ ਦੁੱਖ ਨੂੰ ਹੀ ਚੰਗਾ ਮੰਨਿਆ ਹੈ। ਫਰਮਾਨ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਗੁਰਮਤਿ ਵਿੱਚ ਤਾਂ ਸੱਚੇ ਸੁੱਖ ਦੀ ਪ੍ਰਾਪਤੀ ਲਈ ਉਪਦੇਸ਼ ਹੈ। ਇਸ ਤੋਂ ਘੱਟ ਦੂਸਰੇ ਸੁੱਖਾਂ ਨੂੰ ਗੁਰਮਤਿ ਰੋਗ ਮੰਨਦੀ ਹੈ। ਸਤਿਗੁਰ ਜੀ ਸੰਸਾਰੀ ਸੁੱਖ ਅਤੇ ਦੁੱਖ ਨੂੰ ਬਰਾਬਰ ਮੰਨ ਕੇ ਇਸ ਦਾ ਖਿਆਲ ਉੱਕਾ ਹੀ ਮਨੋਂ ਤਿਆਗ ਦੇਣ ਲਈ ਆਖਦੇ ਹਨ। ਸਤਿਗੁਰ ਜੀ ਸਿੱਖ ਨੂੰ ਅਡੋਲ ਅਵਸਥਾ ਵਿੱਚ ਰਹਿ ਕੇ ਗੁਰ ਸ਼ਬਦ ਵਿਚਾਰ ਨਾਲ ਜੁੜੇ ਰਹਿਣ ਦਾ ਉਪਦੇਸ਼ ਕਰਦੇ ਹਨ ਅਤੇ ਸੰਸਾਰੀ ਸੁੱਖਾਂ ਦੀ ਪਰਵਾਹ ਕਰੇ ਬਿਨਾਂ ਆਪਣੇ ਰਸਤੇ ਉੱਤੇ ਮਸਤ ਹਾਥੀ ਵਾਂਗ ਤੁਰੇ ਰਹਿਣ ਦੀ ਪ੍ਰੇਰਨਾ ਕਰਦੇ ਹਨ। ਉਹ ਤਾਂ ਸਿੱਖ ਨੂੰ ਪਾਰ ਉਤਰਨ ਜਾਂ ਨਾ ਉਤਰਨ ਦੀ ਚਿੰਤਾ ਵੀ ਆਪਣੇ ਅੰਦਰੋਂ ਤਿਆਗ ਦੇਣ ਦੀ ਹਦਾਇਤ ਕਰਦੇ ਹਨ, ਕਿਉਂਕਿ ਇਹ ਕੰਮ ਤਾਂ ਪਰਮੇਸ਼ਰ ਦਾ ਹੈ। ਉਹ ਆਪਣੇ ਬਿਰਧ ਨੂੰ ਆਪ ਹੀ ਪਛਾਣਦਾ ਹੈ। ਸਿੱਖ ਦਾ ਕੰਮ ਕੇਵਲ ਗੁਰਮਤਿ ਵਿਚਾਰਧਾਰਾ ਵਿੱਚ ਲੀਨ ਹੋ ਕੇ ਦਰਿਆ ਦੇ ਪਾਣੀ ਵਾਂਗ ਅਡੋਲ ਅਵਸਥਾ ਵਿੱਚ ਪਰਮੇਸ਼ਰ ਰੂਪੀ ਸਮੁੰਦਰ ਵੱਲ ਨੂੰ ਵਧਦੇ ਰਹਿਣਾ ਹੈ। ਸਿੱਖ ਨੂੰ ਸੱਜੇ ਖੱਬੇ ਜਾਂ ਅੱਗੇ ਪਿੱਛੇ ਝਾਕਣ ਦੀ ਸੁਧ ਹੀ ਨਾ ਰਹੇ। ਇਸ ਕਿਸਮ ਦੇ ਗਿਆਨ ਦਾ ਪਰਚਾ, ਸ਼ਬਦ ਵਿਚਾਰ ਦਾ ਪਰਚਾ ਜਦੋਂ ਸਿੱਖ ਦੇ ਅੰਦਰ ਪੈ ਜਾਂਦਾ ਹੈ, ਫਿਰ ਉਹ ਗੁਰਮੁਖ ਪਰਮੇਸ਼ਰ ਵਿੱਚ ਲੀਨ ਹੋ ਗਿਆ ਹੁੰਦਾ ਹੈ। ਸਤਿਗੁਰ ਜੀ ਆਖਦੇ ਹਨ, ਉਸ ਤੋਂ ਬਾਅਦ ਕਾਲ ਫਿਰ ਉਸ ਗੁਰਸਿੱਖ ਦਾ ਕੁਝ ਨਹੀਂ ਵਿਗਾੜ ਸਕਦਾ। ਇਸੇ ਅਵਸਥਾ ਦਾ ਧਾਰਨ ਹੀ ਕਾਲ ਸੰਘਾਰ ਕਰ ਦੇਣ ਵਾਲਾ ਹੁੰਦਾ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।